ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਕੋਲੇ ਆਈ ਅੱਜ ਸਵਿਫਟ ਜਿਹਦੀ ਆਰਮ ਟੁੱਟ ਗਈ ਸੀ। ਤੁਸੀਂ ਦੇਖ ਸਕਦੇ ਹੋ ਵਿੱਚ ਦੇ 2 ਟੋਟੇ ਹੋ ਗਏ ਨੇ ਤੇ ਅੱਜ ਅਸੀਂ ਕੀਤੀ ਹੈ ਨਵੀਂ ਆਰਮ ਪਾਤੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਆਪਣੇ ਯਾਰ ਦੋਸਤ ਦੀ ਗੱਡੀ ਸੀ ਜਿਹਦੇ ਵਿੱਚ ਖੱਡੇ ਸੀ ਗਿਰਨੇ ਕਰਨੇ ਉਹ ਆਰਮ ਟੁੱਟ ਗਈ, ਦੇਖ ਸਕਦੇ ਹੋ ਤੁਸੀਂ। ਅਸੀਂ ਆਰਮ ਚੇਂਜ ਕੀਤੀ ਹੈ ਤੇ ਕਸਟਮਰ ਨੂੰ ਖੁਸ਼ ਕੀਤਾ ਜੀ।